ਸਟੈਂਡਰਡ ਵਰਲਡ ਦੇਖ ਰਹੇ ਦਰਸ਼ਕਾਂ ਨੂੰ ਰਕੇਸ਼ ਪੁੰਜ ਵੱਲੋਂ ਸਤਿ ਸ਼੍ਰੀ ਅਕਾਲ। ਦਰਸ਼ਕੋ, ਆਮ ਤੌਰ 'ਤੇ ਦੇਖਿਆ ਜਾਂਦਾ ਕਿ ਸਾਡੇ ਸਮਾਜ ਦੇ ਵਿੱਚ ਬਿਮਾਰੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ ਅਤੇ ਉਹਨਾਂ ਦਾ ਇਲਾਜ ਕਰਵਾਉਣਾ ਬੜਾ ਮਹਿੰਗਾ ਹੁੰਦਾ ਜਾ ਰਿਹਾ, ਬਹੁਤ ਹੀ ਜ਼ਿਆਦਾ ਮੁਸ਼ਕਿਲ ਹੁੰਦਾ ਜਾ ਰਿਹਾ ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਪਾਉਣਾ। ਸਾਡੇ ਦੇਸ਼ ਦੇ ਵਿੱਚ ਕਈ ਸਿਸਟਮ ਇਲਾਜ ਦੇ ਪ੍ਰਚਲਿਤ ਨੇ, ਜਿਸ ਦੇ ਵਿੱਚੋਂ ਮੇਨ ਹੈ ਮਾਡਰਨ ਐਲੋਪੈਥੀ ਸਿਸਟਮ, ਹੋਮਿਓਪੈਥੀ ਸਿਸਟਮ, ਆਯੁਰਵੈਦਿਕ ਸਿਸਟਮ ਅਤੇ ਅਲਟਰਨੇਟਿਵ ਸਿਸਟਮ। ਲੇਕਿਨ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਹੋਮਿਓਪੈਥੀ ਸਿਸਟਮ ਦੇ ਉੱਤੇ, ਜਿਸ ਦੇ ਬਾਰੇ ਤੁਹਾਨੂੰ ਦੱਸਣਗੇ ਡਾਕਟਰ ਸ਼ਰਬਜੀਤ ਸਿੰਘ ਖੁਰਮੀ। ਡਾਕਟਰ ਸਾਹਿਬ, ਸਟੈਂਡਰਡ ਵਰਡ 'ਤੇ ਤੁਹਾਡਾ ਸਵਾਗਤ ਹੈ। ਡਾਕਟਰ ਸਾਹਿਬ, ਪਹਿਲਾਂ ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਇਹ ਦੱਸੋ ਕਿ ਹੋਮਿਓਪੈਥੀ ਸਿਸਟਮ ਕੀ ਸਿਸਟਮ ਹੈ, ਕਿਸ ਤਰ੍ਹਾਂ ਦਾ ਇਹ ਸਿਸਟਮ ਹੈ, ਕਦੋਂ ਇਹ ਹੋਂਦ ਦੇ ਵਿੱਚ ਆਇਆ ਅਤੇ ਕਿਸ ਤਰ੍ਹਾਂ ਇਹਦਾ ਇਲਾਜ ਹੁੰਦਾ ਹੈ? ਇਹ ਡਾਕਟਰ ਸਾਹਿਬ, ਇਹ ਜਰਮਨ ਤੋਂ ਇਹ ਸਿਸਟਮ ਚੱਲਿਆ ਜੀ। ਡਾਕਟਰ ਹੈਨੀਮਨ ਜੇ ਐਲੋਪੈਥੀ ਦੀ MD ਸਨ, ਉਹਨਾਂ ਨੇ ਉਸ ਟਾਈਮ ਜਿਹੜਾ ਐਲੋਪੈਥਿਕ ਟ੍ਰੀਟਮੈਂਟ ਸੀ ਉਹ ਬਹੁਤ ਕਰੂਅਲ ਸੀ, ਬੜਾ ਜ਼ਾਲਮ ਤਰੀਕੇ ਨਾਲ ਉਹ ਲੋਕ ਟ੍ਰੀਟ ਕਰਦੇ ਸੀ ਜੀ। ਅਤੇ ਉਸ ਤੋਂ ਬਾਅਦ ਡਾਕਟਰ ਸਾਹਿਬ, ਡਾਕਟਰ ਹੈਨੀਮਨ ਨੇ ਇਹ ਸਿਸਟਮ ਨੂੰ ਛੱਡਤਾ, ਐਲੋਪੈਥਿਕ ਸਿਸਟਮ ਛੱਡ ਕੇ ਉਹਨਾਂ ਨੇ ਟ੍ਰਾਂਸਲੇਸ਼ਨ ਦਾ ਕੰਮ ਸ਼ੁਰੂ ਕਰਤਾ ਜੀ, ਬੁੱਕਸ ਦੀ ਟ੍ਰਾਂਸਲੇਸ਼ਨ ਕਰਨਾ ਸ਼ੁਰੂ ਕਰਤਾ। ਤਾਂ ਉਹਨਾਂ ਨੇ ਪੜ੍ਹਿਆ ਕਿ ਸਿੰਕੋਨਾ, ਜਿਸ ਨੂੰ ਅਸੀਂ ਕੋਨੀਨ ਕਹਿੰਦੇ ਹਾਂ ਜੀ, ਕਿ ਉਹਨਾਂ ਨੇ ਕਿਸੇ ਬੁੱਕ ਦੇ ਵਿੱਚ ਪੜ੍ਹਿਆ ਕਿ ਅਗਰ ਕੋਈ ਸਿੰਕੋਨਾ ਬਾਰਕ ਜਾਂ ਸਿੰਕੋਨਾ ਜੂਸ ਇੱਕ ਹੈਲਦੀ ਹਿਊਮਨ ਬੀਂਗ ਲੈ ਲਏ ਤਾਂ ਉਹਦੇ ਵਿੱਚ ਜਿਹੜੇ ਮਲੇਰੀਆ ਸਿੰਪਟਮਸ ਨੇ, ਇੱਕ ਮਲੇਰੀਆ ਦੇ ਲੱਛਣ ਨੇ, ਉਹ ਪੈਦਾ ਹੋ ਜਾਂਦੇ ਨੇ ਜੀ। ਤਾਂ ਉਹਨਾਂ ਨੇ ਇਸ ਚੀਜ਼ ਨੂੰ ਬਿਲੀਵ ਨਾ ਕੀਤਾ, ਵਿਸ਼ਵਾਸ ਨਾ ਕੀਤਾ, ਤਾਂ ਉਹਨਾਂ ਨੇ ਸਿੰਕੋਨਾ ਦਾ ਜੂਸ ਕੱਢ ਕੇ ਆਪ ਪੀਤਾ ਤਾਂ ਉਹਨਾਂ ਦੇ ਵਿੱਚ ਜਿਹੜਾ ਸੀ ਮਲੇਰੀਆ ਸਿੰਪਟਮ ਪ੍ਰੋਡਿਊਸ ਹੋਣ ਲੱਗ ਗਏ। ਤਾਂ ਉਹਨਾਂ ਨੇ ਆਪਣੇ ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ ਇਸ ਤਰ੍ਹਾਂ ਦਾ ਪ੍ਰੂਵਿੰਗ ਕੀਤੀ ਉਹਨਾਂ ਦੇ ਉੱਪਰ, ਪ੍ਰੂਵ ਕਰਕੇ ਦੇਖਿਆ ਕਿ ਕੀ ਇਹ ਇਹਨਾਂ ਵਿੱਚ ਵੀ ਹੁੰਦੇ ਨੇ। ਜਦੋਂ ਉਹਨਾਂ ਨੇ ਹੋਰਾਂ ਨੂੰ ਪਿਲਾਇਆ ਤਾਂ ਉਹ ਉਸ ਤਰ੍ਹਾਂ ਦੇ ਮਲੇਰੀਆ ਸਿੰਪਟਮ ਉਹਨਾਂ ਵਿੱਚ ਵੀ ਪ੍ਰੋਡਿਊਸ ਹੋਏ ਜੀ। ਤਾਂ ਉਹਨਾਂ ਨੇ ਸੋਚਿਆ ਵੀ ਜਿਹੜੀ ਕੁਨੀਨ ਮਲੇਰੀਆ ਠੀਕ ਕਰਦੀ ਹੈ ਉਹੀ ਮਲੇਰੀਆ ਪ੍ਰੋਡਿਊਸ ਕਰਦੀ ਹੈ, ਉਸੇ ਨੇ ਮਲੇਰੀਆ ਦੇ ਜਿਹੜੇ ਲੱਛਣ ਸੀਗੇ ਉਹ ਪ੍ਰੋਡਿਊਸ ਕਰਤੇ। ਤਾਂ ਉਹਨਾਂ ਨੇ ਇਹ ਇੱਕ ਸਿਮੀਲਰ ਦਾ ਜਿਹੜਾ ਸੀ ਸਾਨੂੰ ਉਹ ਇੱਕ ਲਾਅ ਦਿੱਤਾ, ਸਿਮੀਲਰ ਸਿਮੀਲਰ ਕਰੰਟ ਹੈ, ਲਾਈਕ ਸਕਿਓਰ ਲਾਈਕ, ਲੋਹਾ ਲੋਹੇ ਨੂੰ ਮਾਰਦਾ, ਠੀਕ ਹੈ। ਉਹਨਾਂ ਨੇ ਕਿਹਾ ਕਿ ਜਿਹੜੀਆਂ ਦੋ ਮਨੁੱਖ ਨੇ, ਦੋ ਜੁੜਵਾਂ ਭਰਾ ਵੀ ਇੱਕੋ ਜਿਹੇ ਨਹੀਂ ਹੋ ਸਕਦੇ ਜੀ, ਸੇਮ ਨਹੀਂ ਹੋ ਸਕਦੇ, ਸਿਮੀਲਰ ਹੋ ਸਕਦੇ ਨੇ, ਦੋ ਭਰਾਵਾਂ ਦੀਆਂ ਆਦਤਾਂ ਇੱਕ ਹੋ ਸਕਦੀਆਂ ਨੇ, ਲੇਕਿਨ ਉਹਨਾਂ ਦੀ ਜਿਹੜਾ ਬੋਡੀ ਸਟਰਕਚਰ ਹੈ ਉਹਦਾ ਫਰਕ ਹੋ ਸਕਦਾ ਹੈ, ਹੋਰ ਅੰਗਾਂ ਦੇ ਵਿੱਚ ਫਰਕ ਹੋ ਸਕਦਾ ਹੈ, ਲੇਕਿਨ ਦੋ ਆਦਮੀ ਸੇਮ ਨਹੀਂ ਹੋ ਸਕਦੇ, ਦੋ ਆਦਮੀ ਸਿਮੀਲਰ ਹੋ ਸਕਦੇ ਨੇ। ਉਹਨਾਂ ਨੇ ਸਿਮੀਲਰ ਦਾ ਜਿਹੜਾ ਸੀ ਸਾਨੂੰ ਉਹ ਇੱਕ ਜਿਹੜਾ ਸੀ ਸਿਧਾਂਤ ਦੇ ਉੱਤੇ ਇਹ ਜਿਹੜੀ ਪੈਥੀ ਹੈ ਉਹਨੂੰ ਖੜਾ ਕਰਤਾ ਲਿਆ ਜੀ। ਡਾਕਟਰ ਸਾਹਿਬ, ਜਿਹੜਾ ਹੋਮਿਓਪੈਥੀ ਸਿਸਟਮ ਹੈ ਇਹਦੇ ਵਿੱਚ ਆਮ ਤੌਰ ਦੇ ਉੱਤੇ ਮਰੀਜ਼ਾਂ ਦੇ ਵਿੱਚ ਇਹ ਧਾਰਨਾ ਹੁੰਦੀ ਹੈ ਕਿ ਮਿੱਠੀਆਂ ਗੋਲੀਆਂ ਵਾਲਾ ਡਾਕਟਰ ਹੈ, ਉਹ ਕਹਿੰਦੇ ਯਾਰ ਇੱਕੋ ਜਿੱਕੀਆਂ ਮਿੱਠੀਆਂ ਜਿਹੀਆਂ ਗੋਲੀਆਂ ਦੇਈ ਜਾਂਦਾ, ਇਹਨੇ ਕੀ ਠੀਕ ਕਰਨਾ, ਛੱਡ ਕਿਸੇ ਦੂਸਰੇ ਡਾਕਟਰ ਕੋਲ ਚੱਲਦੇ ਹਾਂ। ਮਤਲਬ ਕੀ ਹੈ ਇਹ ਮਿੱਠੀਆਂ ਗੋਲੀਆਂ ਕੀ ਨੇ ਅਤੇ ਕੀ ਇਹ ਮਿੱਠੀਆਂ ਗੋਲੀਆਂ ਦਾ ਕੋਈ ਇਫੈਕਟ ਹੈ ਮਰੀਜ਼ ਦੇ ਉੱਤੇ? ਇਸ ਤਰ੍ਹਾਂ ਜੀ, ਜਿਹੜੀਆਂ ਇਹ ਮਿੱਠੀਆਂ ਗੋਲੀਆਂ ਕਹੀਆਂ ਜਾਂਦੀਆਂ ਨੇ, ਇੱਕੋ ਜਿਹਾ ਰੰਗ ਹੈ ਇਹਨਾਂ ਦਾ, ਚਿੱਟਾ ਵਾਈਟ ਕਲਰ ਦੀਆਂ ਇਹ ਗੋਲੀਆਂ ਨੇ ਜਿਨ੍ਹਾਂ ਨੂੰ ਅਸੀਂ ਗਲਬਿਊਲਸ ਕਹਿੰਦੇ ਹਾਂ ਆਪਣੀ ਉਹਦੇ ਵਿੱਚ। ਇਹ ਇੱਕ ਵਹੀਕਲ ਆ, ਇੱਕ ਟ੍ਰਾਂਸਪੋਰਟ ਦਾ ਕੰਮ ਕਰਦੇ ਨੇ, ਜਿਹੜੀ ਮੈਡੀਸਨ ਹੈ ਉਹਨੂੰ ਲੈਣ ਦਾ ਇੱਕ ਮਾਧਿਅਮ ਹੈ, ਇੱਕ ਜ਼ਰੀਆ ਜੀ, ਠੀਕ ਹੈ ਨਾ। ਜਿਹੜੀਆਂ ਮਿੱਠੀਆਂ ਗੋਲੀਆਂ ਨੇ, ਜਿਹੜੇ ਉਹਦੇ ਉੱਪਰ ਅਸੀਂ ਮੈਡੀਸਨਸ ਪਾਉਂਦੇ ਹਾਂ, ਮੈਡੀਸਨਸ ਕਈ ਤਰ੍ਹਾਂ ਦੀਆਂ ਨੇ, ਬਹੁਤ ਜ਼ਿਆਦਾ ਨੇ, 3-4 ਹਜ਼ਾਰ ਤੋਂ ਵੀ ਜ਼ਿਆਦਾ ਸਾਡੀਆਂ ਜਿਹੜੀਆਂ ਡਰੱਗਸ ਨੇ ਉਹ ਅਪਰੂਵਡ ਡਰੱਗਸ ਨੇ, ਉਹਨਾਂ ਦੇ ਉੱਪਰ ਜਿਹੜੇ ਨੇ ਡਲਿਊਸ਼ਨ ਮੈਡੀਸਨ ਸਿਲੈਕਟ ਕਰਕੇ ਸਾਰੇ ਪਰਸਨ ਨੂੰ ਲੈ ਕੇ
ਅਸੀਂ ਇਹ ਨਹੀਂ ਕਹਿੰਦੇ ਕਿ ਮਨੁੱਖ ਬਿਮਾਰ ਆ ਜੀ, ਅਸੀਂ ਇਹ ਕਹਿੰਦੇ ਹਾਂ ਵੀ ਮਨੁੱਖ ਜਿਹੜੀ ਬਿਮਾਰ, ਹੁਣ ਮੰਨ ਲਓ ਕਿਸੇ ਨੂੰ ਪੈਪਟਿਕ ਅਲਸਰ ਹੋ ਗਿਆ, ਅਸੀਂ ਇਹ ਨਹੀਂ ਕਹਿੰਦੇ ਮੈਨੂੰ ਪੈਪਟਿਕ ਅਲਸਰ ਹੋ ਗਿਆ, ਪਹਿਲਾਂ ਜਿਹੜਾ ਉਹਦਾ ਦਿਮਾਗ ਹੈ ਉਹ ਬਿਮਾਰ ਆ, ਫਿਰ ਪਹਿਲਾਂ ਮਨ ਬਿਮਾਰ ਹੈ, ਫਿਰ ਉਹਦਾ ਤਨ ਬਿਮਾਰ ਜੀ, ਠੀਕ ਹੈ ਨਾ ਜੀ। ਉਸ ਦੇ ਆਧਾਰ ਦੇ ਉੱਤੇ ਜਿਹੜੀਆਂ ਮਿੱਠੀਆਂ ਗੋਲੀਆਂ ਨੇ, ਇਹ ਜਿਹੜੀਆਂ ਇਹਦੇ ਮੈਡੀਸਨ ਪਾਉਂਦੇ ਹੋ, ਇਹ ਡਾਇਨਾਮਿਕ ਮੈਡੀਸਨਸ ਨੇ, ਇਹ ਬਹੁਤ ਜ਼ਿਆਦਾ ਬਹੁਤ ਜਲਦੀ ਔਰ ਬਹੁਤ ਕੁਇਕ ਅਸਰ ਕਰਦੀਆਂ ਨੇ ਜੀ। ਔਰ ਇਹਨਾਂ ਇਹ ਜਿਹੜਾ ਮਿੱਠੀਆਂ ਗੋਲੀਆਂ ਨੇ, ਇਹ ਲੋਕਾਂ ਦੇ ਵਿੱਚ ਜਿਹੜੀ ਧਾਰਨਾ ਉਹ ਬਹੁਤ ਗਲਤ ਹੈ। ਇਹ ਇੱਕ ਬਹੁਤ ਵਧੀਆ ਸਿਸਟਮ ਹੈ, ਬਹੁਤ ਸਸਤਾ ਸਿਸਟਮ ਹੈ, ਜਿਹਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਨ੍ਹਾਂ ਦੇ ਕਈ ਵਾਰੀ ਲੱਖਾਂ ਲੱਖਾਂ ਰੁਪਇਆ ਲੱਗ ਜਾਂਦਾ ਲੋਕਾਂ ਦਾ, ਹੈੱਡ ਇੰਜਰੀ ਹੋ ਗਈ, ਕੋਈ ਕੈਂਸਰ ਹੋ ਗਿਆ, ਇਸ ਤਰ੍ਹਾਂ ਜਿਹੜੀਆਂ ਬਿਮਾਰੀਆਂ ਨੇ ਜੀ, ਉਹ ਜਿਨ੍ਹਾਂ ਦੇ ਵੀ ਬਹੁਤ ਜ਼ਿਆਦਾ ਪੈਸੇ ਲੱਗ ਜਾਂਦੇ। ਕਈ ਵਾਰ ਉਹ ਜਿਹੜਾ ਮਰੀਜ਼ ਜਿਹੜਾ ਲੱਖਾਂ ਰੁਪਇਆਂ 'ਚ ਠੀਕ ਹੁੰਦਾ ਹੈ, ਉਹ ਹੋਮੋਪੈਥਿਕ ਦਵਾਈਆਂ ਨਾਲ 100 ਰੁਪਏ ਦੇ ਵਿੱਚ, 200 ਰੁਪਏ ਦੇ ਵਿੱਚ, 100 ਦੇ ਵਿੱਚ ਠੀਕ ਹੋ ਜਾਂਦਾ ਜੀ। ਡਾਕਟਰ ਸਾਹਿਬ, ਆਮ ਤੌਰ 'ਤੇ ਦੇਖਿਆ ਜਾਂਦਾ ਹੈਗਾ ਕਿ ਜਿਸ ਤਰ੍ਹਾਂ ਕੁਛ ਬਿਮਾਰੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਇਲਾਜ ਸਿਰਫ ਆਪਰੇਸ਼ਨ ਹੀ ਹੁੰਦਾ, ਜਿਸ ਤਰ੍ਹਾਂ ਕਿ ਅਪੈਂਡਿਕਸ ਦੀ ਬਿਮਾਰੀ ਜਿਹੜੀ ਬੜੀ ਕਾਮਨ ਹੈਗੀ ਹੈ, ਜਿਸ ਦੇ ਵਿੱਚ ਪੇਟ ਦੀ ਇੱਕ ਨਾੜ ਫੁੱਲ ਜਾਂਦੀ ਹੈ, ਅਤੇ ਦੇਖਿਆ ਜਾਂਦਾ ਹੈਗਾ ਕਿ ਜਦੋਂ ਕਿਸੇ ਸਰਜਨ ਕੋਲ ਜਾਈਦਾ ਤਾਂ ਉਹ ਟ੍ਰੀਟਮੈਂਟ ਕਰਕੇ ਉਹ ਨਾੜੀ ਕੱਢ ਕੇ ਬਾਹਰ ਰੱਖਦਾ, ਲੇਕਿਨ ਉਸ ਤੋਂ ਬਾਅਦ ਵੀ ਕਈ ਵਾਰ ਪੇਸ਼ੈਂਟ ਨੂੰ ਰਿਲੀਫ ਨਹੀਂ ਮਿਲਦੀ। ਕੀ ਹੋਮਿਓਪੈਥੀ ਦੇ ਵਿੱਚ ਅਪੈਂਡਿਕਸ ਦਾ ਕੋਈ ਇਲਾਜ ਹੈ? ਹਾਂਜੀ ਡਾਕਟਰ ਸਾਹਿਬ ਜੀ, ਅਪੈਂਡਿਕਸ ਦਾ ਬਹੁਤ ਅੱਛਾ ਇਲਾਜ ਹੈ। ਅਗਰ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਸਾਡੇ ਕੋਲ ਬਹੁਤ ਅੱਛੀਆਂ ਅੱਛੀਆਂ ਮੈਡੀਸਨਸ ਨੇ ਜਿਨ੍ਹਾਂ ਨਾਲ ਪੇਸ਼ੈਂਟ ਨੂੰ ਆਪਰੇਸ਼ਨ ਤੋਂ ਬਚਾਇਆ ਜਾ ਸਕਦਾ ਜੀ। ਕਈ ਵਾਰ ਇਸ ਤਰ੍ਹਾਂ ਦੀ ਸਥਿਤੀ ਉਤਪੰਨ ਹੋ ਜਾਂਦੀ ਹੈ ਕਿ ਮੰਨ ਲਓ ਅਪੈਂਡਿਕਸ ਫਟ ਗਿਆ, ਪਰਫੋਰੇਸ਼ਨ ਹੋ ਗਈ, ਤਾਂ ਪੇਸ਼ੈਂਟ ਨੂੰ ਪੇਸ਼ੈਂਟ ਡੈਥ ਵੱਲ ਜਾ ਰਿਹਾ ਹੈ ਜਾਂ ਸੈਪਟੀਸੀਮੀਆ ਹੋ ਗਿਆ, ਅੰਦਰ ਜ਼ਹਿਰ ਵਾ ਫੈਲ ਗਿਆ ਉਹਦੇ ਸਰੀਰ ਦੇ ਵਿੱਚ, ਤਾਂ ਅਸੀਂ ਕਈ ਵਾਰ ਉਸਨੂੰ ਆਪਣੇ ਆਪ ਹੀ ਉਸਨੂੰ ਸਰਜਰੀ ਰਿਕਮੈਂਡ ਕਰ ਦਿੰਦੇ ਹਾਂ ਤਾਂ ਕਿ ਪੇਸ਼ੈਂਟ ਦੀ ਜਿਹੜੀ ਜਾਨ ਹੈ ਉਹ ਬਚਾਈ ਜਾ ਸਕੇ। ਨਹੀਂ ਡਾਕਟਰ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਜਿਹੜੀ ਅਪੈਂਡਿਕਸ ਹੈ ਉਹ ਕੀ ਹੈ ਅਤੇ ਅਪੈਂਡਿਕਸ ਦੀ ਬਿਮਾਰੀ ਕਿੱਦਾਂ ਹੁੰਦੀ ਹੈ? ਅਪੈਂਡਿਕਸ ਸਾਡੇ ਸਰੀਰ ਦੇ ਜਿਹੜੀਆਂ ਡਾਇਜੈਸਟਿਵ ਸਿਸਟਮ ਹੈ ਉਹਦੀ ਜਿਹੜੀ ਲਾਰਜ ਗੱਟ ਹੈ ਉਹਦੇ ਇੱਕ ਪਾਰਟ ਹੈ। ਇਹ ਜਿਹੜਾ ਪਾਰਟ ਹੈ ਇਹ ਫੰਕਸ਼ਨਲੈਸ ਹੈ, ਇਹਦਾ ਕੋਈ ਵੀ ਜਾਣੀ ਉਹ ਨਹੀਂ ਹੈ, ਬਾਡੀ ਦੇ ਵਿੱਚ ਕੋਈ ਫੰਕਸ਼ਨ ਨਹੀਂ, ਕੋਈ ਫਾਇਦਾ ਨਹੀਂ ਹੈਗਾ ਇਹਦਾ, ਤਾਂ ਇਹਨੂੰ ਇਸ ਕਰਕੇ ਇਹਨੂੰ ਕੱਢਿਆ ਵੀ ਜਾ ਸਕਦਾ ਹੈ। ਜਿਸ ਤਰ੍ਹਾਂ ਕੱਢਣ ਤੋਂ ਬਾਅਦ ਪੇਸ਼ੈਂਟ ਨੂੰ ਰਿਲੀਫ ਮਿਲ ਜਾਂਦਾ, ਪੇਨ ਹੁੰਦਾ, ਇਹਦੇ ਵਿੱਚ ਕੋਈ ਫੀਕਲ ਮੈਟਰ ਫਸ ਗਿਆ, ਕੋਈ ਇਨਫੈਕਸ਼ਨ ਹੋ ਗਈ ਉਹਦੇ ਨਾਲ ਫੁੱਲ ਜਾਂਦਾ ਹੈ, ਤਾਂ ਉਹਦੇ ਨਾਲ ਫਿਰ ਇਹ ਪੇਨ ਹੁੰਦਾ ਹੈ, ਵੋਮਿਟਿੰਗ ਲੱਗ ਜਾਂਦੀਆਂ ਨੇ, ਬਹੁਤ ਸਵੀਅਰ ਪੇਨ ਹੁੰਦਾ ਹੈ ਅਪੈਂਡਿਕਸ ਦਾ, ਮਰੀਜ਼ ਚੀਕਾਂ ਮਾਰਦਾ ਹੈ ਜੀ। ਹਾਂਜੀ, ਉਸ ਦੇ ਵਿੱਚ ਇਹ ਹੋਮੋਪੈਥਿਕ ਮੈਡੀਸਨ ਬਹੁਤ ਵਧੀਆ ਕਾਰਗਰ ਸਿੱਧ ਹੁੰਦੀਆਂ ਨੇ, ਔਰ ਅਗਰ ਪੇਸ਼ੈਂਟ ਸਾਡੇ ਕੋਲ ਟਾਈਮ ਸਿਰ ਆਏ ਤਾਂ ਉਸਨੂੰ ਅਸੀਂ ਆਪਰੇਸ਼ਨ ਤੋਂ ਬਚਾ ਲਾਂਦੇ ਹਾਂ, ਬਚਾਇਆ ਜਾ ਸਕਦਾ ਮਰੀਜ਼। ਡਾਕਟਰ ਸਾਹਿਬ, ਪੇਸ਼ੈਂਟ ਨੂੰ ਕੀ ਉਪਰਾਲੇ ਕਰਨੇ ਚਾਹੀਦੇ ਨੇ, ਕੀ ਪ੍ਰੋਵੀਜ਼ਨ ਯੂਜ਼ ਕਰਨੀਆਂ ਚਾਹੀਦੀਆਂ ਨੇ, ਪ੍ਰਕੋਸ਼ਨਸ ਯੂਜ਼ ਕਰਨੇ ਚਾਹੀਦੇ ਆ ਕਿ ਜਿਸ ਨਾਲ ਉਹ ਅਪੈਂਡਿਕਸ ਵਰਗੀ ਬਿਮਾਰੀ ਤੋਂ ਬਚ ਸਕੇ? ਡਾਕਟਰ ਸਾਹਿਬ, ਇਹਦੇ ਵਿੱਚ ਆਏ ਹਾਂ ਵੀ ਅਸੀਂ ਕਈ ਵਾਰੀ ਕੀ ਹੁੰਦਾ ਵੀ ਅਸੀਂ ਕੋਈ ਜਿਸ ਤਰ੍ਹਾਂ ਸੀਡਸ ਨੇ, ਕੋਈ ਜਿਸ ਤਰ੍ਹਾਂ ਕੋਈ ਨਿੰਬੂ ਹੈ ਜਾਂ ਕੋਈ ਹੋਰ ਤਰ੍ਹਾਂ ਦਾ ਕਈ ਵਾਰੀ ਹੈ ਉਹ ਅਸੀਂ ਅੰਦਰ ਸਾਡੇ ਅੰਦਰ ਚਲੇ ਜਾਂਦੇ ਨੇ, ਉਹ ਵੀ ਕਈ ਵਾਰ ਜਾ ਕੇ ਇਹ ਇਸ ਤਰ੍ਹਾਂ ਦਾ ਕੋਜ਼ ਕ੍ਰੀਏਟ ਕਰ ਦਿੰਦੇ ਨੇ। ਵੈਸੇ ਤਾਂ ਇਹ ਇੱਕ ਇਨਫੈਕਸ਼ਨ ਹੈ ਅਪੈਂਡਿਕਸ ਦੀ, ਅਪੈਂਡਿਸਾਈਟਸ ਹੋ ਜਾਂਦਾ, ਉਹਦੀ ਸੋਜ ਆ ਜਾਂਦੀ ਹੈ ਜੀ। ਹਾਂਜੀ, ਉਹਦੇ ਵਿੱਚ ਕਈ ਵਾਰ ਕੋਈ ਫੀਕਲ ਮੈਟਰ ਫਸ ਜਾਂਦਾ, ਗੰਦਗੀ ਕੋਈ ਫਸ ਗਈ, ਉਹਦੇ ਨਾਲ ਵੀ ਅਪੈਂਡਿਕਸ ਹੋ ਜਾਂਦਾ। ਇਹ ਤਾਂ ਇੱਕ ਉਹ ਹੈ, ਕਿਸੇ ਨੂੰ ਵੀ ਕਦੋਂ ਵੀ ਹੋ ਸਕਦਾ ਅਪੈਂਡਿਕਸ। ਹਾਂਜੀ, ਕਈ ਵਾਰ ਇਸ ਤਰ੍ਹਾਂ ਦੀ ਸਿਚੁਏਸ਼ਨ ਕ੍ਰੀਏਟ ਕਰ ਦੇਣਾ ਕਿ ਪੇਸ਼ੈਂਟ ਨੂੰ ਇਮੀਡੀਏਟ ਸਰਜਰੀ ਵਾਸਤੇ ਉਹ ਸਾਨੂੰ ਉਹਨੂੰ ਟੇਬਲ 'ਤੇ ਲੈ ਕੇ ਭੇਜਣਾ ਪੈਂਦਾ, ਭਾਈ ਇਹਦਾ ਜਲਦੀ ਆਪਰੇਸ਼ਨ ਕਰਵਾਓ ਤਾਂ ਕਿ ਇਹਦੀ ਜਾਨ ਬਚ ਸਕੇ। ਦਰਸ਼ਕੋ, ਆਪਾਂ ਗੱਲ ਕਰ ਰਹੇ ਹਾਂ ਹੋਮਿਓਪੈਥੀ ਦੇ ਮਾਹਰ ਡਾਕਟਰ ਸਰਬਜੀਤ ਸਿੰਘ ਖੁਰਮੀ ਨਾਲ, ਜਿਹੜੇ ਕਿ ਤੁਹਾਨੂੰ ਦੱਸ ਰਹੇ ਨੇ ਕਿ ਬਿਮਾਰੀਆਂ ਤੋਂ ਬਚਣ ਲਈ ਹੋਮਿਓਪੈਥੀ ਇਲਾਜ ਕਿਸ ਤਰ੍ਹਾਂ ਕੀਤੇ ਜਾਂਦੇ ਨੇ ਅਤੇ ਬਿਮਾਰੀਆਂ ਨੂੰ ਕਿੱਦਾਂ ਆਪਾਂ ਦੂਰ ਰੱਖ ਸਕਦੇ ਹਾਂ। ਆਪਾਂ ਡਾਕਟਰ ਸਾਹਿਬ ਨਾਲ ਗੱਲਾਂ ਬਾਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਰੱਖਾਂਗੇ, ਪਰ ਮਿਲਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।